ਹੈਲੋ ਐਂਡ ਵੈਲਕਮ ਟੂ ਪੀਬੀ ਸਕੋਲਰਸ YouTube ਚੈਨਲ ਅਤੇ ਇਸ ਵੀਡੀਓ ਵਿੱਚ ਅਸੀਂ ਕਰਾਂਗੇ PSEB ਕਲਾਸ 12th ਇੰਗਲਿਸ਼ ਦਾ ਚੈਪਟਰ ਦਾ ਸਕੂਲ ਫॉर ਸਿੰਪੈਥੀ ਇਜ਼ ਦੇ ਆਬਜੈਕਟਿਵ ਟਾਈਪ ਕੁਐਸਚਨਸ। ਪਿਆਰੇ ਵਿਦਿਆਰਥੀਓ, ਕਿਉਂਕਿ ਇਸ ਵੀਡੀਓ ਵਿੱਚ ਅਸੀਂ ਆਬਜੈਕਟਿਵ ਟਾਈਪ ਕੁਐਸਚਨਸ ਕੀਤੇ ਹਨ, ਇਸ ਲਈ ਆਪ ਸਾਰੇ ਵਿਦਿਆਰਥੀ ਵੀ ਇਹਨਾਂ ਪ੍ਰਸ਼ਨਾਂ ਦੇ ਉੱਤਰ ਨਾਲ ਦੀ ਨਾਲ ਦੇਣਾ ਤੇ ਅੰਤ ਵਿੱਚ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿ ਆਪ ਸਾਰਿਆਂ ਦੇ ਕਿੰਨੇ ਉੱਤਰ ਠੀਕ ਹਨ। ਆਓ ਸ਼ੁਰੂ ਕਰਦੇ ਹਾਂ। ਹੂ ਇਜ਼ ਦਾ ਆਥਰ ਆਫ ਦਾ ਚੈਪਟਰ ਦਾ ਸਕੂਲ ਫॉर ਸਿੰਪੈਥੀ? ਇਸ ਚੈਪਟਰ ਦਾ ਲੇਖਕ ਕੌਣ ਹੈ? ਤੇ ਇਸ ਦਾ ਉੱਤਰ ਹੈ E.V. ਲੂਕਸ। ਅਗਲਾ ਪ੍ਰਸ਼ਨ, ਵਟ ਡਜ਼ ਦਾ ਰਾਈਟਰ ਟੈਲ ਅਸ ਇਨ ਦਿਸ ਸਟੋਰੀ? ਕਿ ਲੇਖਕ ਨੇ ਸਾਨੂੰ ਇਸ ਕਹਾਣੀ ਵਿੱਚ ਕੀ ਕਿਹਾ ਹੈ? ਦ ਰਾਈਟਰ ਟੈਲਸ ਅਸ ਅਬਾਊਟ ਅ ਨਿਊ ਟਾਈਪ ਆਫ ਸਕੂਲ ਇਨ ਦਿਸ ਸਟੋਰੀ। ਤੇ ਲੇਖਕ ਨੇ ਸਾਨੂੰ ਇੱਕ ਨਵੀਂ ਤਰ੍ਹਾਂ ਦੇ ਸਕੂਲ ਦੇ ਬਾਰੇ ਦੱਸਿਆ ਹੈ। ਅਗਲਾ ਪ੍ਰਸ਼ਨ, ਵਟ ਡਿਡ ਹੀ ਸੀ ਵੈਨ ਹੀ ਐਂਟਰਡ ਦ ਸਕੂਲ? ਲੇਖਕ ਜਦੋਂ ਸਕੂਲ ਵਿੱਚ ਗਿਆ ਤਾਂ ਉਸਨੇ ਕੀ ਦੇਖਿਆ? ਹੀ ਸੌ ਅ 12 years old girl whose eyes were covered with a bandage। ਤੇ ਉਸਨੇ ਇੱਕ 12 ਸਾਲ ਦੀ ਕੁੜੀ ਨੂੰ ਦੇਖਿਆ ਜਿਸ ਦੀਆਂ ਅੱਖਾਂ ਉੱਤੇ ਪੱਟੀ ਬੰਨੀ ਹੋਈ ਸੀ। ਹੂ ਵਾਸ ਗਾਈਡਿੰਗ ਦ ਗਰਲ? ਉਸ ਕੁੜੀ ਨੂੰ ਕੌਣ ਗਾਈਡ ਕਰ ਰਿਹਾ ਸੀ? ਅ ਲਿਟਲ ਬॉय ਆਫ ਅਬਾਊਟ 8 ਵਾਸ ਗਾਈਡਿੰਗ ਦ ਗਰਲ। ਇੱਕ ਛੋਟਾ ਲਗਭਗ 8 ਸਾਲਾਂ ਦਾ ਮੁੰਡਾ ਉਸ ਕੁੜੀ ਨੂੰ ਗਾਈਡ ਕਰ ਰਿਹਾ ਸੀ। ਵਟ ਵਾਸ ਦ ਨੇਮ ਆਫ ਦ ਹੈਡ ਗਰਲ? ਸਕੂਲ ਦੀ ਹੈਡ ਗਰਲ ਦਾ ਕੀ ਨਾਂ ਸੀ? ਤੇ ਇਸ ਦਾ ਉੱਤਰ ਹੈ ਮਿਲੀ। ਉਸਦਾ ਨਾਂ ਮਿਲੀ ਸੀ। The worst day in the school was the ਤੇ ਸਭ ਤੋਂ ਭੈੜਾ ਦਿਨ ਕਿਹੜਾ ਹੁੰਦਾ ਸੀ? ਡੈਫ, ਬਲਾਈਂਡ, ਲੇਮ ਜਾਂ ਮੇਮਡ? ਤੇ ਇਸ ਦਾ ਉੱਤਰ ਹੈ ਬਲਾਈਂਡ ਡੇ। ਅਗਲਾ ਪ੍ਰਸ਼ਨ, ਫਿਲ ਇਨ ਦਾ ਬਲੈਂਕ ਹੈ। ਮਿਸ ਬੀਮ was a kind dash and dash woman। ਆਪਸ਼ਨਸ ਹਨ young and authoritative, middle aged and authoritative, very old and authoritative ਜਾਂ very old ਅਤੇ weak। ਤੇ ਇਸ ਦਾ ਉੱਤਰ ਹੈ ਸੈਕਿੰਡ ਆਪਸ਼ਨ middle-aged and authoritative। Miss Beam was a kind, middle-aged and an authoritative woman। अगला प्रश्न, Miss Beam's dash methods were simple yet unique, beating, scholastic, schematic या collegiate। ਤੇ ਇਸ ਦਾ ਉੱਤਰ ਹੈ scholastic। ਕਿ ਸਕੂਲ ਵਿੱਚ ਪੜ੍ਹਾਏ ਜਾਣ ਵਾਲੇ ਮੈਥਡ ਸਿੰਪਲ ਵੀ ਸੀਗੇ ਤੇ ਯੂਨੀਕ ਵੀ ਸੀਗੇ। The dash aches all the time on blind day। blind day ਵਿੱਚ ਕੀ ਚੀਜ਼ ਦੁਖਦੀ ਰਹਿੰਦੀ ਹੈ? ਲੈਗ, ਆਰਮ, ਹੈਡ ਜਾਂ ਟੁੱਥ? ਤੇ ਇਸ ਦਾ ਉੱਤਰ ਹੈ ਹੈਡ, ਤੀਜੀ ਆਪਸ਼ਨ। ਅਗਲਾ ਪ੍ਰਸ਼ਨ, The real aim of Miss Beam's school was to instill dash citizenship and dash। ਕਿ ਮਿਸ ਬੀਮ ਦੇ ਸਕੂਲ ਦਾ ਮੁੱਖ ਉਦੇਸ਼ ਵਿਦਿਆਰਥੀਆਂ ਵਿੱਚ ਕਿਹੜੇ ਗੁਣ ਪੈਦਾ ਕਰਨਾ ਸੀ? ਹਿਊਮੈਨਿਟੀ, ਸਿਟੀਜ਼ਨਸ਼ਿਪ, ਥਾਟਫੁਲਨੈਸ, ਸਿਟੀਜ਼ਨਸ਼ਿਪ, ਹਿਊਮੈਨਿਟੀ, ਥਾਟਫੁਲਨੈਸ ਜਾਂ ਫਰੈਂਡਸ਼ਿਪ, ਥਾਟਫੁਲਨੈਸ? ਤੇ ਇਸ ਦਾ ਉੱਤਰ ਹੈ ਤੀਜੀ ਆਪਸ਼ਨ ਹਿਊਮੈਨਿਟੀ, ਥਾਟਫੁਲਨੈਸ। ਕਿਉਂਕਿ ਸਿਟੀਜ਼ਨਸ਼ਿਪ ਤੇ ਪਹਿਲਾਂ ਹੀ ਆ ਚੁੱਕਾ। ਦ ਰੀਅਲ ਏਮ ਆਫ ਮਿਸ ਬੀਮ ਸਕੂਲ ਵਾਸ ਟੂ ਇੰਸਟਿਲ ਹਿਊਮੈਨਿਟੀ, ਸਿਟੀਜ਼ਨਸ਼ਿਪ ਐਂਡ ਥਾਟਫੁਲਨੈਸ। ਅਗਲਾ ਪ੍ਰਸ਼ਨ, ਦ ਬਲਾਈਂਡ ਡੇ ਵਾਸ ਦ ਆਪਸ਼ਨਸ ਐਨ ਈਜ਼ੀਐਸਟ ਡੇ, ਮੋਸਟ ਡਿਫਿਕਲਟ ਡੇ, ਲੌਂਗੈਸਟ ਡੇ ਜਾਂ ਮੋਸਟ ਵੰਡਰਫੁਲ ਡੇ? ਤੇ ਇਸ ਦਾ ਉੱਤਰ ਹੈ ਦੂਜੀ ਆਪਸ਼ਨ ਮੋਸਟ ਡਿਫਿਕਲਟ ਡੇ। ਅਗਲਾ ਪ੍ਰਸ਼ਨ, Miss Beam led the author to one of the bandaged girls, aged girls, dancing girls ਜਾਂ head girls? ਤੇ ਇਸ ਦਾ ਉੱਤਰ ਹੈ ਪਹਿਲੀ ਆਪਸ਼ਨ bandaged girls। ਕਿ ਉਸ ਕੁੜੀ ਕੋਲ ਲੈ ਜਾਇਆ ਗਿਆ ਲੇਖਕ ਨੂੰ ਜਿਸ ਦੀਆਂ ਅੱਖਾਂ ਉੱਤੇ ਪੱਟੀ ਬੰਨੀ ਹੋਈ ਸੀ। ਅਗਲਾ ਪ੍ਰਸ਼ਨ, the girl told the author that her dash were pretty good, teachers, cousins, guides ਜਾਂ prefects? ਤੇ ਇਸ ਦਾ ਉੱਤਰ ਹੈ ਗਾਈਡਸ। ਦ ਗਰਲ ਟੋਲਡ ਦ ਆਥਰ ਡੈਟ ਹਰ ਗਾਈਡਸ ਵਰ ਪ੍ਰੈਟੀ ਗੁੱਡ। ਅਗਲਾ ਪ੍ਰਸ਼ਨ, ਡਿਊਰਿੰਗ ਦ ਬਲਾਈਂਡ ਡੇ ਦ ਚਿਲਡਰਨਸ ਡੈਸ਼ ਵਰ ਬੈਂਡੇਜਡ, ਆਈਜ਼, ਲੈਗਸ, ਆਰਮਸ ਜਾਂ ਈਅਰਸ? ਤੇ ਇਸ ਦਾ ਉੱਤਰ ਹੈ ਪਹਿਲੀ ਆਪਸ਼ਨ ਆਈਜ਼। ਅਗਲਾ ਪ੍ਰਸ਼ਨ, ਔਨ ਦ ਲੇਮ ਡੇ ਦ ਚਿਲਡਰਨਸ ਡੈਸ਼ ਵਰ ਟਾਈਡ, ਆਈਜ਼, ਲੈਗਸ, ਆਰਮਸ ਜਾਂ ਈਅਰਸ? ਤੇ ਇਸ ਦਾ ਉੱਤਰ ਹੈ ਦੂਜੀ ਆਪਸ਼ਨ ਲੈਗਸ। ਅਗਲਾ ਪ੍ਰਸ਼ਨ, The name of the gardener was? Options ਹਨ Rukin, John, Proher ਜਾਂ Peter? ਤੇ ਇਸ ਦਾ ਉੱਤਰ ਹੈ ਚੌਥੀ ਆਪਸ਼ਨ ਪੀਟਰ। ਅਗਲਾ ਪ੍ਰਸ਼ਨ, The girl with the bandaged eyes felt dash on her blind day, awful, awesome, fantastic ਜਾਂ foolish? ਤੇ ਇਸ ਦਾ ਉੱਤਰ ਹੈ ਪਹਿਲੀ ਆਪਸ਼ਨ awful। awful ਦਾ ਕੀ ਅਰਥ ਹੁੰਦਾ? awful ਦਾ ਅਰਥ ਹੁੰਦਾ ਅਨਪਲੇਜ਼ੈਂਟ, ਵੀ ਉਸਨੂੰ ਬਲਾਈਂਡ ਡੇ ਵਾਲਾ ਦਿਨ ਵਧੀਆ ਨਹੀਂ ਸੀ ਲੱਗਦਾ। ਅਗਲਾ ਪ੍ਰਸ਼ਨ, ਹੂ ਵਾਜ਼ ਵੇਅਰਿੰਗ ਅ ਬਲੂ ਸਕਰਟ ਐਂਡ ਪਿੰਕ ਬਲਾਊਜ਼? ਬ੍ਰੇਲ, ਮਿਲੀ, ਰੋਜ਼ੀ ਜਾਂ ਵਿਲੀ? ਤੇ ਇਸ ਦਾ ਉੱਤਰ ਹੈ ਦੂਜੀ ਆਪਸ਼ਨ ਮਿਲੀ। ਤੇ ਮਿਲੀ ਕੌਣ ਸੀ? ਹੈਡ ਗਰਲ। ਹੂ ਵਾਜ਼ ਦ ਡਾਰਕ ਗਰਲ ਇਨ ਰੈਡ ਔਨ ਕ੍ਰਚਿਸ? ਆਪਸ਼ਨਸ ਹਨ ਬ੍ਰੇਲ,
ਮਿਲੀ, ਮਰੇਲ ਜਾਂ ਵਿਲੀ? ਤੇ ਇਸ ਦਾ ਉੱਤਰ ਹੈ ਪਹਿਲੀ ਆਪਸ਼ਨ ਬਰੇਲ। ਅਗਲਾ ਪ੍ਰਸ਼ਨ, ਵਿਚ ਕਲਰ ਵਾਸ ਮਿਸ ਬੀਮਸ ਹੇਅਰ ਟਰਨਿੰਗ ਟੂ? ਮਿਸ ਬੀਮ ਦੇ ਵਾਲਾਂ ਦਾ ਰੰਗ ਕਿਹੋ ਜਿਹਾ ਹੋ ਰਿਹਾ ਸੀ? ਬਲੈਕ, ਪਿੰਕ, ਗ੍ਰੇ ਜਾਂ ਗੋਲਡਨ? ਤੇ ਇਸ ਦਾ ਉੱਤਰ ਹੈ ਤੀਜੀ ਆਪਸ਼ਨ ਗ੍ਰੇ। ਅਗਲਾ ਪ੍ਰਸ਼ਨ, ਵਟ ਇਜ਼ ਟਾਈਡ ਔਨ ਅ ਮੇਮਡ ਡੇ? ਮੇਮਡ ਡੇ ਵਾਲੇ ਦਿਨ ਕੀ ਬੰਨਿਆ ਜਾਂਦਾ ਹੈ? ਐਨ ਆਰਮ, ਇੱਕ ਬਾਂਹ, ਅ ਲੈਗ, ਇੱਕ ਪੈਰ, ਦਾ ਹੈਡ, ਸਰ ਜਾਂ ਦਾ ਵੇਸਟ, ਕਮਰ? ਤੇ ਇਸ ਦਾ ਉੱਤਰ ਹੈ ਪਹਿਲੀ ਆਪਸ਼ਨ ਐਨ ਆਰਮ, ਉਸ ਦਿਨ ਇੱਕ ਬਾਂਹ ਬੰਨੀ ਜਾਂਦੀ ਹੈ। ਅਗਲਾ ਪ੍ਰਸ਼ਨ, ਦ ਗਰਲ ਵਿਦ ਕ੍ਰਚਿਸ ਵਾਸ ਸਟੈਂਡਿੰਗ ਅੰਡਰ ਦ ਆਪਸ਼ਨ ਸਨ ਰੂਫ, ਟਰੀ, ਵਿੰਡੋ ਜਾਂ ਪੋਲ? ਤੇ ਇਸ ਦਾ ਉੱਤਰ ਹੈ ਤੀਜੀ ਆਪਸ਼ਨ ਵਿੰਡੋ। ਅਗਲਾ ਪ੍ਰਸ਼ਨ, the girl with bandaged eyes was being led carefully between the flower beds by a little boy of some dash years her junior? ਕਿ ਉਹ ਜਿਹੜਾ ਮੁੰਡਾ ਬੈਂਡੇਜ ਆਈਸ ਵਾਲੀ ਕੁੜੀ ਨੂੰ ਗਾਈਡ ਕਰ ਰਿਹਾ ਸੀ ਉਸ ਤੋਂ ਕਿੰਨਾ ਛੋਟਾ ਸੀ? 5 ਸਾਲ ਛੋਟਾ ਸੀ, 4 years 4 ਸਾਲ ਛੋਟਾ ਸੀ, 2 ਸਾਲ ਛੋਟਾ ਸੀ ਜਾਂ 3 ਸਾਲ ਛੋਟਾ ਸੀ? ਤੇ ਇਸ ਦਾ ਉੱਤਰ ਹੈ ਦੂਜੀ ਆਪਸ਼ਨ 4, ਉਸ ਤੋਂ 4 ਸਾਲ ਛੋਟਾ ਸੀ। ਅਗਲਾ ਪ੍ਰਸ਼ਨ, ਦ ਗਾਰਡਨਰ ਵਾਸ ਟਾਈਂਗ ਅਪ ਡੈਸ਼ ਇਨ ਦ ਗਾਰਡਨ? ਕਿ ਮਾਲੀ ਕਿਹੜੇ ਫੁੱਲ ਬਣ ਰਿਹਾ ਸੀ? ਲਿਲੀਜ਼, ਪੈਂਸੀਜ਼, ਰੋਜ਼ਿਸ ਜਾਂ ਸਨਫਲਾਵਰ? ਤੇ ਇਸ ਦਾ ਉੱਤਰ ਹੈ ਤੀਜੀ ਆਪਸ਼ਨ ਰੋਜ਼ਿਸ, ਉਹ ਗੁਲਾਬ ਦੇ ਫੁੱਲ ਬਣ ਰਿਹਾ ਸੀ। ਅਗਲਾ ਪ੍ਰਸ਼ਨ, ਦ ਆਥਰ ਵਾਸ ਪਰਪਲੈਕਸ ਟੂ ਸੀ ਡੈਟ ਦ ਚਿਲਡਰਨ ਵਰ ਨਾਟ ਐਜ਼ ਡੈਸ਼ ਐਂਡ ਐਕਟਿਵ ਐਜ਼ ਹੀ ਵਿਸ਼ਡ them ਟੂ ਬੀ? ਆਪਸ਼ਨ ਸਨ ਹੈਲਦੀ, ਸਮਾਰਟ, ਨੋਟੀ ਜਾਂ ਇੰਟੈਲੀਜੈਂਟ? ਤੇ ਪਰਪਲੈਕਸ ਦਾ ਅਰਥ ਹੁੰਦਾ ਕਨਫਿਊਜ਼ਡ ਐਂਡ ਪਜ਼ਲਡ। ਤੇ ਆਥਰ ਕੀ ਦੇਖ ਕੇ ਕਨਫਿਊਜ਼ ਅਤੇ ਪਜ਼ਲ ਹੋ ਗਿਆ? ਇਹ ਦੇਖ ਕੇ ਕਿ ਬੱਚੇ ਕੀ ਨਹੀਂ ਸੀ? ਹੈਲਦੀ ਐਂਡ ਐਕਟਿਵ ਨਹੀਂ ਸੀ, ਸਮਾਰਟ ਐਂਡ ਐਕਟਿਵ ਨਹੀਂ ਸੀ, ਨੋਟੀ ਐਂਡ ਐਕਟਿਵ ਨਹੀਂ ਸੀ ਜਾਂ ਇੰਟੈਲੀਜੈਂਟ ਐਂਡ ਐਕਟਿਵ ਨਹੀਂ ਸੀ? ਤੇ ਇਸ ਦਾ ਉੱਤਰ ਹੈ ਪਹਿਲੀ ਆਪਸ਼ਨ ਹੈਲਦੀ ਐਂਡ ਐਕਟਿਵ। ਤੇ ਹੈਲਦੀ ਪਹਿਲੀ ਆਪਸ਼ਨ ਇਸ ਦਾ ਸਹੀ ਉੱਤਰ ਹੈ। ਅਗਲਾ ਪ੍ਰਸ਼ਨ, ਮਿਸ ਬੀਮ ਐਕਸਪਲੇਨ ਟੂ ਦ ਆਥਰ ਡੈਟ ਦ ਚਿਲਡਰਨ ਵਰ ਨਾਟ ਰੀਅਲੀ? ਆਪਸ਼ਨ ਸਨ ਹੈਲਦੀ, ਹੈਂਡੀਕੈਪਡ, ਸਟੇਬਲ ਜਾਂ ਟਰਬਲਸਮ? ਤੇ ਮਿਸ ਬੀਮ ਨੇ ਆਥਰ ਨੂੰ ਦੱਸਿਆ ਕਿ ਉਹ ਬੱਚੇ ਵਾਕਈ ਵਿੱਚ ਕੀ ਨਹੀਂ ਹੈਗੇ? ਤੇ ਇਸ ਦਾ ਉੱਤਰ ਹੈ ਦੂਜੀ ਆਪਸ਼ਨ ਹੈਂਡੀਕੈਪ, ਕਿ ਉਹ ਬੱਚੇ ਹੈਂਡੀਕੈਪ ਨਹੀਂ ਹੈਗੇ। ਅਗਲਾ ਪ੍ਰਸ਼ਨ, ਦ ਹੈਡ ਗਰਲ ਮਿਲੀ ਵਾਜ਼ ਐਨ ਆਫੁਲੀ ਡੈਸ਼ ਗਰਲ, ਡੀਸੈਂਟ, ਕਲੈਵਰ, ਨੋਟੀ ਜਾਂ ਹੈਲਦੀ? ਤੇ ਇਸ ਦਾ ਉੱਤਰ ਹੈ ਪਹਿਲੀ ਆਪਸ਼ਨ ਡੀਸੈਂਟ, ਮਿਲੀ ਇੱਕ ਬਹੁਤ ਹੀ ਡੀਸੈਂਟ ਕੁੜੀ ਸੀ। ਅਗਲਾ ਪ੍ਰਸ਼ਨ, ਪੀਟਰ ਵਾਜ਼ ਅ ਯੰਗ ਮੈਨ, a very old man, an arrogant man ਜਾਂ an irresponsible man? ਤੇ ਇਸ ਦਾ ਉੱਤਰ ਹੈ a very old man, ਉਹ ਬਹੁਤ ਬਜ਼ੁਰਗ ਸੀ, ਬਹੁਤ ਬੁੱਢਾ ਸੀ। he was hundreds of years old. ਅਗਲਾ ਪ੍ਰਸ਼ਨ, the author had heard a great deal about Miss Beam's school, Miss Beam's cruelty, Miss Beam's teachers ਜਾਂ Miss Beam's intelligent? ਤੇ ਇਸ ਦਾ ਉੱਤਰ ਹੈ ਪਹਿਲੀ ਆਪਸ਼ਨ ਮਿਸ ਬੀਮਸ ਸਕੂਲ, ਲੇਖਕ ਨੇ ਮਿਸ ਬੀਮ ਦੇ ਸਕੂਲ ਦੇ ਬਾਰੇ ਬਹੁਤ ਕੁਝ ਸੁਣਿਆ ਸੀ। ਅਗਲਾ ਪ੍ਰਸ਼ਨ, ਹਾਊ ਡਿਡ ਦ ਆਥਰ ਫੀਲ ਵਾਈਲ ਲਿਵਿੰਗ ਮਿਸ ਬੀਮ ਸਕੂਲ? ਜਦੋਂ ਲੇਖਕ ਮਿਸ ਬੀਮ ਦੇ ਸਕੂਲ ਤੋਂ ਵਾਪਸ ਜਾ ਰਿਹਾ ਸੀ ਤਾਂ ਉਸਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ ਸੀ? ਹੀ ਵਾਜ਼ ਹੈਪੀ ਟੂ ਗੋ, ਹੀ ਵਾਜ਼ ਰਿਲੀਵਡ, ਹੀ ਵਾਜ਼ ਐਗਜ਼ੌਸਟਡ ਜਾਂ ਹੀ ਵਾਜ਼ ਸੌਰੀ ਟੂ ਗੋ? ਤੇ ਇਸ ਦਾ ਉੱਤਰ ਹੈ ਚੌਥੀ ਆਪਸ਼ਨ ਹੀ ਵਾਜ਼ ਸੌਰੀ ਟੂ ਗੋ, ਉਹ ਸੌਰੀ ਫੀਲ ਕਰ ਰਿਹਾ ਸੀ। ਤੇ ਸੌਰੀ ਕਿਉਂ ਫੀਲ ਕਰ ਰਿਹਾ ਸੀ? ਕਿਉਂਕਿ ਉਹ ਜ਼ਿਆਦਾ ਥਾਟਫੁਲ, ਜ਼ਿਆਦਾ ਵਿਚਾਰਸ਼ੀਲ ਹੋ ਗਿਆ ਸੀ। ਅਗਲਾ ਪ੍ਰਸ਼ਨ, ਔਨ ਦ ਡਮ ਡੇ ਦ ਚਿਲਡਰਨ ਮਸਟ ਐਕਸਰਸਾਈਜ਼ ਡੈਸ਼ ਓਨਲੀ ਐਜ਼ ਦ ਮਾਊਥ ਇਜ਼ ਨਾਟ ਬੈਂਡੇਜਡ? ਆਪਸ਼ਨ ਸਨ ਪਾਵਰ, ਵਿਲ ਪਾਵਰ, ਫਿਜ਼ੀਕਲੀ ਜਾਂ ਸਟ੍ਰੈਸ? ਤੇ ਇਸ ਦਾ ਉੱਤਰ ਹੈ ਦੂਜੀ ਆਪਸ਼ਨ ਵਿਲ ਪਾਵਰ। ਅਗਲਾ ਪ੍ਰਸ਼ਨ, ਮਿਸ ਬੀਮ ਵਾਜ਼ ਵਾਕਿੰਗ ਅਪ ਐਂਡ ਡਾਊਨ ਦ ਟੈਰਿਸ ਵਿਦ ਅ ਟਾਲ ਗਰਲ ਨੇਮਡ ਬ੍ਰੇਲ, ਮਿਲੀ, ਸਿਲੀ ਜਾਂ ਰੋਜ਼ੀ? ਤੇ ਇਸ ਦਾ ਉੱਤਰ ਹੈ ਦੂਜੀ ਆਪਸ਼ਨ ਮਿਲੀ। ਅਗਲਾ ਪ੍ਰਸ਼ਨ, ਦ ਆਥਰ ਫੈਲਟ ਡੈਟ ਦ ਨੈਸੈਸਿਟੀ ਆਫ ਡਿਸਕ੍ਰਾਈਬਿੰਗ ਦ ਸਰਾਊਂਡਿੰਗ ਟੂ ਅਨਦਰ ਮੇਕਸ them ਡਲ, ਬੋਰਿੰਗ, ਮੋਰ ਇੰਟਰਸਟਿੰਗ ਜਾਂ ਟੀਡੀਅਸ? ਤੇ ਇਸ ਦਾ ਉੱਤਰ ਹੈ ਮੋਰ ਇੰਟਰਸਟਿੰਗ। ਤੇ ਇੱਥੇ ਚੌਥੀ ਆਪਸ਼ਨ ਵਿੱਚ ਇੱਕ ਸ਼ਬਦ ਹੈ ਟੀਡੀਅਸ। ਤੇ ਟੀਡੀਅਸ ਦਾ ਕੀ ਅਰਥ ਹੁੰਦਾ ਹੈ? ਟੀਡੀਅਸ ਦਾ ਅਰਥ ਹੁੰਦਾ ਬੋਰਿੰਗ ਐਂਡ ਮੋਨੋਟੋਨਸ। ਅਗਲਾ ਪ੍ਰਸ਼ਨ, ਦ ਰਾਈਟਰ ਡਿਸਕਵਰਡ ਡੈਟ ਹੀ ਹੈਡ ਬਿਕਮ ਮਚ ਮੋਰ ਥਾਟਫੁਲ ਦੈਨ ਬਿਫੋਰ? ਤੇ ਲੇਖਕ ਨੂੰ ਇਹ ਲੱਗਾ ਕਿ ਉਹ ਮਿਸ ਬੀਮ ਦੇ ਸਕੂਲ ਆ ਕੇ ਹੋਰ ਜ਼ਿਆਦਾ ਵਿਚਾਰਸ਼ੀਲ ਹੋ ਗਿਆ ਹੈ। ਟਰੂ ਜਾਂ ਫਾਲਸ? ਤੇ ਇਹ ਬਿਲਕੁਲ ਟਰੂ ਹੈ, ਇਹ ਬਿਲਕੁਲ ਸਹੀ ਹੈ। ਅਗਲਾ ਪ੍ਰਸ਼ਨ, ਮਿਸ ਬੀਮ ਵਾਜ਼ ਵਾਕਿੰਗ ਅਪ ਐਂਡ ਡਾਊਨ ਦ ਟੈਰਿਸ ਵਿਦ ਅ ਡਾਰਕ ਗਰਲ, ਟਰੂ ਜਾਂ ਫਾਲਸ? ਤੇ ਫਾਲਸ ਹੈ ਕਿਉਂਕਿ ਉਹ ਟਾਲ ਗਰਲ ਨਾਲ ਜਾ ਰਹੀ ਸੀ ਜਿਸ ਦਾ ਨਾਮ ਮਿਲੀ ਸੀ, ਪਰ ਇੱਥੇ ਡਾਰਕ ਗਰਲ ਲਿਖਿਆ ਤੇ ਇਸ ਕਰਕੇ ਇਹ ਫਾਲਸ ਹੈ। ਅਗਲਾ ਪ੍ਰਸ਼ਨ,
ऑन द लेम डे एन आर्म वॉज टाइड अप, ट्रू ਜਾਂ ਫਾਲਸ? ਤੇ ਇਹ ਫਾਲਸ ਹੈ ਕਿਉਂਕਿ ਲੇਮ ਡੇ ਦੇ ਵਿੱਚ ਅ ਲੈਗ ਵਾਸ ਟਾਈਡ ਅਪ ਨਾਟ ਐਨ ਆਰਮ। ਅਗਲਾ ਪ੍ਰਸ਼ਨ, ਦ ਗਰਲ ਸੈਡ ਡੈਟ ਪੀਪਿੰਗ ਵੁੱਡ ਬੀ ਚੀਟਿੰਗ। ਤੇ ਉਹ ਬੈਂਡੇਜ ਕੁੜੀ ਨੇ ਲੇਖਕ ਨੂੰ ਦੱਸਿਆ ਕਿ ਝਾਤੀ ਮਾਰਨਾ ਚੀਟਿੰਗ ਹੋਏਗਾ, ਟਰੂ ਜਾਂ ਫਾਲਸ? ਤੇ ਇਹ ਬਿਲਕੁਲ ਟਰੂ ਹੈ, ਬਿਲਕੁਲ ਸਹੀ ਹੈ। ਅਗਲਾ ਪ੍ਰਸ਼ਨ, ਮਿਸ ਬੀਮ ਆਸ ਦ ਰਾਈਟਰ ਟੂ ਲੁੱਕ ਆਊਟ ਆਫ ਦ ਡੋਰ। ਤੇ ਮਿਸ ਬੀਮ ਨੇ ਕਿਹਾ ਸੀਗਾ ਲੇਖਕ ਨੂੰ ਕਿ ਉਹ ਦਰਵਾਜ਼ੇ ਤੋਂ ਬਾਹਰ ਦੇਖ, ਟਰੂ ਜਾਂ ਫਾਲਸ? ਤੇ ਇਹ ਫਾਲਸ ਹੈ ਕਿਉਂਕਿ ਸ਼ੀ ਆਸਕਡ ਦ ਰਾਈਟਰ ਟੂ ਲੁੱਕ ਆਊਟ ਆਫ ਦ ਵਿੰਡੋ। ਅਗਲਾ ਪ੍ਰਸ਼ਨ, ਵਟ ਡਜ਼ ਦ ਲੈਸਨ ਦ ਸਕੂਲ ਫॉर ਸਿੰਪੈਥੀ ਟੀਚਰਸ? ਇਹ ਪਾਠ ਸਾਨੂੰ ਕੀ ਸਿਖਾਉਂਦਾ ਹੈ? ਤੇ ਇਸ ਦਾ ਉੱਤਰ ਹੈ ਹਿਊਮੈਨਿਟੀ ਐਂਡ ਸਿਟੀਜ਼ਨਸ਼ਿਪ, ਮਾਨਵਤਾ ਅਤੇ ਚੰਗੇ ਨਾਗਰਿਕ ਬਣਨਾ। ਮਿਸ ਬੀਮਸ ਸਕੋਲੈਸਟਿਕ ਮੈਥਡਸ ਵਰ ਸਿੰਪਲ ਜਾਂ ਰਿਜਿਡ? ਤੇ ਇਸ ਦਾ ਉੱਤਰ ਹੈ ਸਿੰਪਲ, ਕਿ ਸਕੂਲ ਵਿੱਚ ਫੋਲੋ ਕਰਨ ਵਾਲੇ ਤਰੀਕੇ ਸਿੰਪਲ ਸਨ। ਮਿਸ ਬੀਮ ਵਾਜ਼ ਅ ਡੈਸ਼ ਲੇਡੀ, ਕਨਿੰਗ, ਕਰੂਅਲ, ਯੰਗ ਜਾਂ ਮਿਡਲ ਏਜ ਐਂਡ ਅਥੋਰੀਟੇਟਿਵ? ਤੇ ਇਸ ਦਾ ਉੱਤਰ ਹੈ ਚੌਥੀ ਆਪਸ਼ਨ, ਮਿਡਲ ਏਜ ਐਂਡ ਅਥੋਰੀਟੇਟਿਵ। ਅਗਲਾ ਪ੍ਰਸ਼ਨ, ਵਟ ਪਰਪਲੈਕਸ ਦ ਆਥਰ ਵੈਨ ਹੀ ਲੁਕਡ ਆਊਟ ਆਫ ਦ ਵਿੰਡੋ? ਕਿ ਲੇਖਕ ਖਿੜਕੀ ਤੋਂ ਬਾਹਰ ਝਾਤੀ ਮਾਰ ਕੇ ਕਿਉਂ ਹੈਰਾਨ ਹੋ ਗਿਆ, ਕਿਉਂ ਪਜ਼ਲਡ ਹੋ ਗਿਆ, ਕਿਉਂ ਕਨਫਿਊਜ਼ ਹੋ ਗਿਆ? ਡੈਟ ਦ ਚਿਲड्रन वर पुअर, कि बच्चे गरीब सन। डैट द चिल्ड्रन वर नॉट प्रॉपरली ड्रेस, कि बच्चे प्रॉपरली ड्रेस्ड नहीं सन। डैट द चिल्ड्रन वर रिच, कि बच्चे बहुत अमीर सन। डैट द चिल्ड्रन वर नॉट हेल्दी एज ही विश्ड दैम टू बी, कि बच्चे हेल्दी नहीं सन। तो इसका उत्तर है चौथी ऑप्शन, बच्चे हेल्दी नहीं सन क्योंकि वो लेखक को लगा कि वो हैंडीकैप्ड हैं। तो इसका उत्तर है चौथी ऑप्शन। अगला प्रश्न, द चिल्ड्रन प्लेइंग इन द ग्राउंड वर रियली हैंडीकैप्ड, कि वो बच्चे सच्ची विच हैंडीकैप्ड सन, ट्रू या फॉल्स? तो यह फॉल्स है क्योंकि वो हैंडीकैप्ड नहीं सन। अगला प्रश्न, द ब्लाइंड डे इज एडुकेटिव टू बोथ द ब्लाइंड एंड द हैल्पर्स? तो जो ब्लाइंड डे होंगे उस दिन ब्लाइंड और हैल्पर दोनों को सिक्ख्या मिलती है, ट्रू या फॉल्स? तो इट इज़ ट्रू, है बिल्कुल सही है, बिल्कुल ट्रू है। अगला प्रश्न, द गर्ल टोल्ड डैट हर गाइड्स वर प्रेटी गुड या अगली गुड? तो इसका उत्तर है प्रेटी गुड। अगला प्रश्न, द ऑथर डिडंट वॉन्ट टू लीव मिस बीम्स स्कूल, कि लेखक मिस बीम का स्कूल छड्ड के नहीं जाना चाहता सी, ट्रू या फॉल्स? तो इसका उत्तर है ट्रू, तो ही वॉज सॉरी टू गो, तो इसका उत्तर आएगा ट्रू। अगला प्रश्न, द मोस्ट डिफिकल्ट डे इन द स्कूल वॉज ब्लाइंड डे, कि ब्लाइंड डे सब तो ज़्यादा औखा दिन सी, ट्रू या फॉल्स? तो इट इज़ ट्रू, है बिल्कुल ठीक है। तो साडा अगला प्रश्न है, हॉपिंग अबाउट द क्रच इज़ ऑलमोस्ट फन ऑन अ लेम डे? लेम डे वाले दिन क्रच फड़ के छाला मार के तुरना इज़ ऑलमोस्ट अ फन, ट्रू या फॉल्स? तो यह बिल्कुल ट्रू है, बिल्कुल ठीक है।